सर ये पानी शुक्रिया। इंजन में कदम फोन करना जी सर। इंजन में कदम फोन करना सर। खाने का टाइम अभी नहीं हुआ, खाने का थोड़ी देर बाद, करीबन 2-3 घंटे लग जाएंगे। मैं खाना नहीं पूछा भाई, मैं पहुंच रहा हूं इंटरव्यू कदम शुरू करना है। अच्छा आप इंटरव्यू पे पहुंच भी गए यार। इंटरव्यू में नहीं अब हमने तो मैं पहले नहीं गया, इंटरव्यू बड़ा दूर है। मुझे ये बताएं कि वन लाइन स्टोरी क्या है सर आपका? वन लाइन क्या होंगे यार, वन लाइन देने कभी करने जाली नहीं देंगे, दुनिया की तरह दिन में स्टोरी देखे आगे वन लाइन होगी। वही दो लाइन होगी ना गड़ने नहीं है, दो लाइन जिते मैं याद आवे उत्ते मैं के रो लेना। ए मैं माइया लिखा अपनी फिल्म दे भाई। माइया सर फिल्म च? हां सुपर हिट फिल्म होन लगी सी ना सर। वन लाइन स्टोरी का मैंने आपसे पूछा, जहां से स्टोरी आपने शुरू करनी है यार। वन लाइन तो होंगे ही नहीं, हमेशा दो लाइन होंगे। मरजान पापा जी का पता करो मेरे समझ से करते हैं। आगे आगे आ जाओ सर। हां जी सलाम अलैकुम जी। वालेकुम सलाम। जनाब क्या हाल है? ठीक है। मेरी स्टोरी है नी एक बकरे थे, एक बकरे थे स्टोरी है, बकरे थे, बकरे थे, बकरा है उन्होंने निक्के होने ने पालने ने कुर्बानी वास्ते पाल देने। लेकिन कुर्बानी तू 3 दिन पहले बकरा चोरी हो जाना, मां फिर सारी फिल्म एक्शन सस्पेंस। फिल्म लिखिया दूसरी शुरू कर लेनी टूटना चाहिए। नाजुक पेंसिल मेरा नाम है डॉक्टर शकून तजस्सुस। डॉक्टर शकून तजस्सुस।
मेरी फिल्म का नाम से चण कोठे उत्ते दौड़ी आ चण कोठे उत्ते दौड़ी आ चण कोठे उत्ते दौड़ी आ दौड़ी नहीं दौड़ी आ इंगा भागनी आ अच्छा दौड़ी आ नहीं चण कोठे उत्ते दौड़ी आ सुपर हिट फिल्म होन लगी सी हुन बाद नसीब भी मेरी के जो फिल्म लगनी थी स्टूडियो रश पॉइंट देखा सारे स्टूडियो के हलकान पै गए सारे आख्या सुपर हिट फिल्म है जनाब हाँ तजस्सुस सामने फिल्म सुपर हिट सुपर हिट सुपर हिट त्राएं दिहाड़े मैनु लोगों ने सुपर हिट बुलावना शुरू कर दिया मैं सुपर हिट मशहूर हो गया असर था डा विलन परे नु जो आ रहे हैं नो कर लो फिल्म दे विच जी हां जी हां फिल्म दे विच नाइस मैं सुपर हिट मशहूर हो गया रात दी फिल्म अगले दिन जुम्मा से जुम्मे नु फिल्म लगने से जिस कमरे दे विच रीलां पईयां सन जी ओंदे विच आग लग ओहो सो सैड हाँ फिल्म जड़ी सड़ गई हालांकि हालांकि फिल्म ने आखिरी रील दे विलन अंग ला जाता आखिरी रील फिल्म अग ला जाता हम होना है मैनू जिस तक शक है ना जी वो है वे के वो जो विलन अग लेंदा से ना उन्हें माचिस उस कमरे च रह गई ਹੁਣ ਜਦੋਂ ਆਖਰੀ ਡੱਬਾ ਫਿਲਮ ਦਾ ਸੀ ਨਾ ਵੀ ਉੱਥੇ ਹੀ ਸੀਗਾ ਮਾਚਸ ਵੀ ਉਹੀ ਹਾਂਜੀ ਨੀਲ ਵੀ ਉੱਥੇ ਹੀ ਪਈ ਉਹ ਰਾਤ ਹੀ ਸਾਰੇ ਕਮਰਾ ਬੰਦ ਕਰਕੇ ਚੱਲੇਗਾ ਨਾ ਉਹ ਡੱਬੇ ਦੇ ਵਿੱਚ ਮਾਚਸ ਸੀ ਉਹਨ ਅੱਗ ਲਾਣੇ ਸੀ ਨਾ ਜੀ ਸ਼ਰੀਕਾਂ ਨੂੰ ਵੀ ਅੱਗ ਲੱਗੀ ਜਾਂਦੀ ਨਾ ਫਿਰ ਮੋੜ ਸਰੇ ਅੱਗ ਲੱਗਦੀ ਮੱਟੀ ਮੱਟੀ ਸ਼ਰੀਕਾਂ ਨੂੰ ਅੱਗ ਲੱਗਦੀ ਮੱਟੀ ਮੱਟੀ ਨਾ ਅੰਗਲੀ ਫਿਲਮ ਵਿੱਚ ਇਹਨਾਂ ਨੂੰ ਲੈਤਾ ਜੀ ਆ ਕਿਹਾ ਮਾਂ ਤੇ ਨੇ ਹੀਰੋ ਨੇ ਪੱਕੇ ਤੇ ਸਰ ਤੁਸੀਂ ਇਹ ਤਾਂ ਡਾਂਸ ਵੀ ਬਣਾ ਅੱਛਾ ਕਰੂ ਕੁਦਰਤੀ ਅੱਲਾ ਦਾ ਕੰਮ ਹੈ ਜੀ ਉਹ ਤੁਹਾਡੇ ਨਾਲ ਹਾਦਸਾ ਹੋ ਗਿਆ ਜੀ ਹਾਂ ਉਸ ਤੋਂ ਬਾਅਦ ਤੁਸੀਂ ਕਿੰਨੀਆਂ ਫਿਲਮਾਂ 'ਚ ਕੋਸ਼ਿਸ਼ ਕੀਤੀ ਗਾਂ ਹਿੱਟ ਉਹ ਫਿਲਮ ਸੁਪਰ ਹਿੱਟ ਹੋਣੀ ਹੁੰਦੀ ਖਤਮ ਹੋ ਗਈ ਉਸ ਤੋਂ ਬਾਅਦ ਮੈਂ ਬਹੁਤ ਫਿਲਮਾਂ ਲਿਖੀਆਂ ਬਸ ਮੈਂ ਇਸ ਤਜਸਸ ਦੇ ਰਾਣਾ ਕਿ ਫਿਲਮ ਮੇਰੀ ਲਿਖੀ ਵਿੱਚ ਚੰਗੀ ਜਾਂਦੀ ਹੈ ਬਣਦੀ ਵੀ ਚੰਗੀ ਹੈ ਡਾਇਰੈਕਟਰ ਨੂੰ ਮੈਂ ਟੌਪ ਦਾ ਲੈਣਾ ਸਾਰਾ ਬਾਹਰੋਂ ਪੜ੍ਹ ਕੇ ਆਇਆ ਮੁੰਡਾ ਡੈਸ਼ੀ ਇੱਧਰ ਆ ਯਾਰ कैमरा चाह ही नहीं सकते असि 50 साल एडे कैमरे चाह के फिल्म बनाई मुंडिया कैमरे चाह चाह के फिल्म बनाई ਯਾਰ ਇਹਨਾਂ ਦੀ ਵਨ ਲਾਈਨ ਹੁੰਦੀ ਨਹੀਂ ਵਨ ਲਾਈਨ ਹੁੰਦੀ ਹੈ ਕਹਾਣੀ ਦੀ ਵਨ ਲਾਈਨ ਗੱਲ ਕਰਨ ਤੇ ਨਾ ਕਰਨਾ ਇਹ ਆਂਦੇ ਕਹਿੰਦੇ ਜੀ ਸਟੋਰੀ ਦੀ ਵਨ ਲਾਈਨ ਤੂੰ ਬਣ ਕੀ ਬਤਾ ਸਟੋਰੀ ਦੀ ਵਨ ਲਾਈਨ ਕੀ ਹੁੰਦੀ ਸਾਹਮਣੇ ਵਾਲਾ ਦਿਨ ਕਹਾਣੀ ਦੀ ਵਨ ਲਾਈਨ ਸੁਣਾਓ ਸਟੋਰੀ ਦੀ ਵਨ ਲਾਈਨ ਉਹ ਆਪਣੀ ਮੈਂ ਸਮਝਿਆ ਆਪਣੀ ਘਰ ਦੀ ਕੋਈ ਸਟੋਰੀ ਮਕਾਨ ਦੇ ਉੱਪਰ ਨੀਚੇ ਸਟੋਰੀ ਆਂਦਾ ਨਾ ਮੈਂ ਸਟੋਰੀ ਸਿੰਗਲ ਸਟੋਰੀ ਡਬਲ ਸਟੋਰੀ ਉਹ ਸਟੋਰੀ ਦੀ ਵਨ ਲਾਈਨ ਤੱਕ ਨਹੀਂ ਹੁੰਦੀ ਹੈ मैं हुण मेरी 111वीं फिल्म तो मैं यार याले अगे हमेशा दुआ करे ना यार याले याले या मैनू चाल या मेरी फिल्म नु चाल मैं कह आ हीरो विचो कढ लिए ਪਹਿਲੇ ਇਹਨੂੰ ਕਰ ਲੈਂਦੇ ਤੇ ਇਹ ਕੀ ਸੀ ਜੀ ਸਰ ਮੇਰਾ ਖਿਆਲ ਹੈ ਮੈਂ ਚੱਲਣਾ ਤੁਸੀਂ ਆਪ ਫਿਲਮ ਲਿਖ ਲਵੇਂ ਆ ਨਾ ਨਹੀਂ ਫਾਰਮੂਲਾ ਤੇ ਤੁਹਾਡਾ ਇਹੀ ਬਈ ਕਹਾਣੀ ਦਾ ਮੈਨੂੰ ਪਤਾ ਹੈ
ਲਿਖਣ ਦਾ ਮੈਨੂੰ ਪਤਾ ਹੈ, ਤੁਸੀਂ ਇੱਥੋਂ ਕਿਹੜਾ ਚੈਨਲ ਹੈ ਛੋਟੇ ਜਿਹੇ ਚੈਨਲਾਂ 'ਚ? ਮੈਂ ਕਿ ਤੁਸੀਂ ਜਨਾਬ ਵੀ ਸਾਡੇ ਨਾਲ ਮੱਥਾ ਲਾ ਲੈਂਦੇ ਹੋ, ਅਸੀਂ ਫਿਲਮਾਂ ਬਣਾਈਆਂ ਐਡੀਆਂ ਨਹੀਂ, ਅਸੀਂ ਐਡੀਆਂ ਨਹੀਂ ਲੰਮੀਆਂ ਲੰਮੀਆਂ ਫਿਲਮਾਂ ਲਿਖੀਆਂ ਨੇ ਬਣਾਈਆਂ। ਸਰ ਲੰਮੀਆਂ ਫਿਲਮਾਂ ਨਹੀਂ, ਮੈਂ ਕਹਿੰਦਾ ਭਾਵੇਂ ਫਿਲਮ ਹੋਵੇ 5 ਮਿੰਟ ਦੀ। ਤੁਸੀਂ ਆਹ ਦੇਖੋ ਨਾ, ਹੁਣ ਆਹ ਜੋ ਹੋ ਗਿਆ ਆਹ ਹੀਰੋ ਜੀ, ਹਾਂ ਜੀ ਹਾਂ, ਆਹ ਹੀਰੋਇਨ ਜੀ ਹਾਂ, ਹੀਰੋਇਨ ਦਾ ਬੱਚਾ ਸ਼ਾਂਤੀ ਤੁਮਾਨ ਬੱਚਾ ਹੋਣਾ ਹੋਣਾ, ਤੂੰ ਪੁੱਠਾ ਹੈ ਨਾ, ਹਾਲੇ ਹਾਲੇ ਪੈਦਾ ਨਹੀਂ ਹੋਇਆ, ਜਦੋਂ ਪੈਦਾ ਹੋ ਜਾਏ ਉਦੋਂ ਇੰਜ ਹੋਵੇ ਇੱਥੇ, ਹਾਲੇ ਪੈਦਾ ਨਹੀਂ ਹੋਇਆ। ਮਨੀਕ ਗੱਲਾਂ ਦਾ ਤੁਹਾਨੂੰ ਪਤਾ ਨਹੀਂ, ਪਤਾ ਨਹੀਂ ਕਿੱਥੋਂ ਅਖਬਾਰਾ ਦੇ ਰਿਹਾ, ਬਾਹਰੋਂ ਬਣ ਕੇ ਆਇਆ ਬਈ, ਮਾਰੂ ਬਣ ਕੇ ਆਇਆ, ਬੰਦੇ ਨੂੰ ਇੰਨੀ ਪਤਾ ਹੁੰਦਾ ਜਦੋਂ ਬੱਚਾ ਬੱਚਾ ਮਾਂ ਦੇ ਪੇਟ ਚ ਹੁੰਦਾ ਉਦੋਂ ਡਿੰਗਾ ਹੁੰਦਾ ਉਲਟਾ ਹੁੰਦਾ। ਮੈਂ ਸਰ ਇਸੇ ਵਿਆਹ ਤੋਂ ਤੁਹਾਨੂੰ ਪੁੱਛ ਲਿਆ ਕਿ ਬੱਚਾ ਪੁੱਠਾ ਸੁੱਤਾ ਵਾ ਜਾਂ ਕੀ ਤੁਸੀਂ? ਹਾਂਜੀ ਹਾਂਜੀ, ਇਹ ਪੁੱਠਾ ਖਮੋਸ਼ ਹੋ ਗਿਆ, ਜਦੋਂ ਇਹਨੇ ਬਹਿੰਦਾ ਹੋਣਾ ਫਿਰ ਇਹਦਾ ਮੂੰਹ ਇੰਜ ਹੋ ਪੈਣਾ ਜੀ। ਹਾਂ ਇਹਨੂੰ ਹਾਲੇ ਅਲੱਗ ਰੱਖੋ, ਇਹਨੇ ਆਖਰੀ ਰੀਲਾਂ 'ਚ ਪੈਦਾ ਹੋਣਾ, ਮੁੜ ਇਹਨੇ ਜਵਾਨ ਹੋਣਾ। ਫਲੱਸ਼ ਬਲੈਕ ਜਦੋਂ ਵੱਜਣਾ ਨਾ ਜੀ, ਹਾਂਜੀ ਫਲੱਸ਼ ਬਲੈਕ ਵੱਜਣਾ ਜਦੋਂ, ਤੁਸੀਂ ਉੱਥੋਂ ਕੀ ਪੜ੍ਹ ਕੇ ਆਏ ਜੀ? ਫਲੱਸ਼ ਬੈਕ ਬਾਂਗਣ ਲਈ ਨਾਨੂੰ ਕੀ ਪਤਾ, ਸਾਨੂੰ 50 ਸਾਲ ਹੋ ਗਏ ਨੇ ਇੱਥੇ, ਯਾਰ ਇੰਗਲੈਂਡ ਦੇ ਅਸੀਂ ਦਿੱਤਾ ਸੀ, ਅਸੀਂ 50 ਸਾਲ ਇੱਥੇ ਜੱਗ ਮਾਰੀ ਹੈ, ਇਹ ਪਤਾ ਨਹੀਂ ਕੌਣ ਨੇ ਇੰਗਲੈਂਡ ਪੜ੍ਹ ਗਿਆ, ਜੁਮਾ ਜੁਮਾ 5 ਦਿਹਾੜੇ ਨਾਲ ਨਹੀਂ ਹੋਇਆ। ਇਹ ਬਤਾਏ ਯਾਰੇ ਤਾਂ ਪੈਦਾ ਹੋ ਸੀ, ਡੀ ਐਨ ਏ ਟੈਸਟ ਹੋ ਸੀ, ਫਿਰ ਪਤਾ ਲੱਗ ਸੀ, ਕਿਉਂਕਿ ਹੀਰੋ ਜਿਹੜਾ ਉਹ ਵੀ ਨਾਲ ਆਈ ਤੇ ਵਿਲਨ ਵੀ 2 ਦਿਹਾੜੇ ਆਪਣੇ ਕੋਲ ਰੱਖੀ ਚਾਹ ਕੇ, ਜਦੋਂ ਵਿਲਨ ਨੇ 2 ਦਿਹਾੜੇ ਹੀਰੋਇਨ ਨੂੰ ਕੋਲ ਰੱਖਿਆ, ਬਾਅਦ ਹੀਰੋ ਨਾਲ ਸ਼ਾਦੀ ਹੋਈ ਛਾਲ ਮਾਰ, ਇਹਦਾ ਬੱਚਾ ਹੋ ਸੀ, ਡੀ ਐਨ ਏ ਟੈਸਟ ਹੋ ਸੀ, ਮੁੜ ਬੰਦਾ ਲੱਗ ਸੀ ਕੇ ਕੀ ਹੈ ਅੱਜ ਤੁਹਾਡੀ ਨਾ ਹੀਰੋਇਨ ਦੀ ਸਿਆਹੀ ਘੱਟ ਹੈ, ਜ਼ਿਆਦਾ ਚੱਲੀ ਲੱਗ ਰਹੀ ਮੈਨੂੰ ਯਾਰ, ਛੋਟਾ ਜਿਹਾ ਸ਼ਹਿਰ ਹੈ ਕਿਤਨੇ ਚੱਲੇ ਹੋਣੇ। ਹਾਂ ਦੋ ਵੀ ਯਾਰ, ਹੀਰੋਇਨ ਦੀ ਮਾਂ ਇਹਨਾਂ ਨੂੰ ਸਾਈਡ ਤੇ ਰੱਖਿਆ, ਹੀਰੋਇਨ ਮਿਲਦੀ ਮਹੀਨੇ ਵਾਸਤੇ ਬੜਾ ਸੋਚ ਸਮਝ ਕੇ ਲਿਖ ਰਿਹਾ, ਮੈਨੂੰ 3 ਸਾਲ ਹੋ ਗਏ। ਦੇਖੋ ਉਹਨਾਂ ਦੀ ਭਾਵੇਂ ਥਿਊਰੀ ਲੋਕਲ ਸਾਡੇ ਸਟਾਈਲ ਦੀ ਨਹੀਂ ਆ, ਲੇਕਿਨ ਉਹਨਾਂ ਨੇ ਕਿੱਡੀ ਵੱਡੀ ਗੱਲ ਕੀਤੀ ਆ ਕਿ ਆਹ ਦੇਖੋ ਇਹ ਪਿੰਸਲਾਂ ਦੀ ਤਰਤੀਬ 'ਤੇ ਦੱਸਣ ਲਈ ਆ ਹੀਰੋ ਵਾ, ਇਹਨੇ ਹਾਲੇ ਅੱਗੇ ਜਾ ਕੇ ਮਿਲਣਾ ਵਾ, ਆਹ ਵਿਲਨ ਨੇ ਅੱਖ ਰੱਖੀ ਹੀਰੋਇਨ 'ਤੇ ਅਤੇ ਠੀਕ ਹੈ ਨਾ, ਆਹ ਉਹਦਾ ਹਾਲੇ ਬੱਚਾ ਹੋਣਾ, ਅਤੇ ਆ ਜਦੋਂ ਹੀਰੋ ਨੇ ਹੀਰੋਇਨ ਨੂੰ ਮਿਲਣਾ ਵਾ ਤਾਂ ਉਹ ਮਾਂ ਪਿਓ ਸਾਈਡ 'ਤੇ, ਮਾਂ ਪਿਓ ਘਰ ਸੁੱਤੇ ਆਉਣਾ, ਉਹਨਾਂ ਐਂਡ 'ਤੇ ਆਉਣਾ, ਬਿਲਕੁਲ ਜਿਸ ਟਾਈਮ ਵਿਲਨ ਗੋਲੀਆਂ ਚਲਾ ਰਿਹਾ ਹੋਏਗਾ ਔਰ ਫਾਈਟ ਹੋਣੀ ਹੋਗੀ, ਹਾਂ ਇਹਦੇ ਗੋਣੇ ਤੇ ਦਗ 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 ਵਿਲਨ ਆ ਰਿਹਾ ਹੋਗਾ ਘੋੜੇ ਪਰ, ਹਾਂ ਮੈਂ ਹੁਣੇ ਲਿਖ ਰਿਹਾ, ਦਗ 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 ਗੋਣੇ ਤੇ ਵਿਲਨ ਅੱਗੇ ਲੜਕੇ ਨੂੰ ਹੀਰੋਇਨ ਨੂੰ ਬਿਠਾਇਆ ਹੋਇਆ, ਪਿੱਛੇ ਚਿੰਚੀ ਮੋਟਰਸਾਈਕਲ ਤੇ ਹੀਰੋ ਆਏਗਾ। ਚੁੱਕ ਲਿਆ ਬਾਹਰ ਉੱਥੇ ਰੱਖ ਦਿਓ, ਨਹੀਂ ਨਹੀਂ ਸੁਣਦੇ ਰਹੋ, ਜਿਹੜਾ ਸੁਣਨ ਵਾਲਾ ਪੁਆਇੰਟ ਉਹ ਸੁਣ ਲਓ ਜੀ, ਹਾਂ ਮਕਰਾਂ ਜਿਹੜਾ ਉਹ ਉੱਥੋਂ ਗਾਇਮ ਹੋ ਗਿਆ ਸੀ, ਗਰੋਂ ਬੱਕਰਾ ਚੋਰੀ ਹੋ ਗਿਆ, ਨਾਲੇ ਬੱਕਰਾ ਤੇ ਬੋਲਦਾ ਵੀ ਨਹੀਂ, ਉਹਦਾ ਡਾਇਲੋਗ ਲਿਖਣਾ ਹੀ ਨਹੀਂ, ਇਹ ਵੀ ਸਹੀ ਹੈ ਤੁਹਾਡੀ ਗੱਲ, ਨਹੀਂ ਉਹਦਾ ਆਖਿਰ ਤੇ ਡਾਇਲੋਗ ਹੈ ਮਾਰ ਰਿਹਾ, ਆਖਿਰ ਤੇ ਡਾਇਲੋਗ ਹੁੰਦਾ ਐਵੇਂ ਕਿ ਜਦੋਂ ਮੰਗਰਾਂ ਇਹ ਉਹ ਮੰਗਰਾਂ ਵਿਲਨ ਦੇ ਘਰ ਨੂੰ ਬਰਾਮਦ ਕਰੇ ਸੀ ਪੁਲਿਸ, ਉਸਨੇ ਐਂਡ ਤੇ ਆਖਣਾ ਲਿਖਣ ਵਾਸਤੇ ਮੈਂ ਸਪੈਸ਼ਲ ਇੰਗਲੈਂਡ ਦੇ ਵਿੱਚੋਂ ਪੈਨ ਮੰਗਵਾਇਆ, ਕਿਉਂਕਿ ਇੰਨਾ ਇੱਥੋਂ ਮੈਂ ਇੱਥੇ ਮੈਂ ਇੱਥੋਂ ਸਾਰੀਆਂ ਪੈਨਸਲਾਂ ਪੈਨ ਸਾਰੇ ਚੈੱਕ ਕਰ ਲੈਣ, ਉਹ ਬੱਕਰੇ ਦੀ ਲੈਂਗੁਏਜ ਲਿਖਦੇ ਹੀ ਨਹੀਂ, ਜਿਹੜਾ
मैनसन इंग्लैंड मंगवाई है ना, किसी मैनसन नाल नहीं लिखा जाता, खास तौर पर ਜਿਹਨੇ ਮੈਂ ਦਾ ਦੋਨੇ ਲੱਗਿਆ ਜਾਂਦਾ ਮੈਨੂੰ ਤੇ ਲੱਗਦਾ ਹੈ ਉਂਗਲੈਂਡ ਤੋਂ ਆਇਆ ਉਂਗਲੈਂਡ ਅੱਛਾ ਹੁਣ ਗੱਲ ਕਰਨ ਦਾ ਮਕਸਦ ਇਹ ਕਿ ਇਹਦਾ ਐਜ਼ ਅ ਡਾਇਰੈਕਟਰ ਦੇ ਨਾਲ ਗੱਲਬਾਤ ਕਰਨੀ ਸਮਝ ਨਹੀਂ ਆ ਰਹੀ ਜਨਾਬ ਸਰ ਕਰ ਬਿਲਕੁਲ ਹੋ ਰਹੀ ਕਿ ਬਾਰ-ਬਾਰ ਖਰਾਬ ਹੋ ਰਿਹਾ ਬਸ ਜਲਦੀ ਸੇ ਆਪ ਪ੍ਰੋਗਰਾਮ ਸਟਾਰਟ ਕਰੇ ਹੁਣ ਮੈਂ ਨੂੰ ਛੋੜ ਦਿੱਤੇ ਨਹੀਂ ਮਿਹਰਬਾਨੀ ਤੂੰ ਠੜਕ ਦਾ ਧਿਆਨ ਮੇਰੇ ਉੱਤੇ ये यार ये क्या तरीका घंटे तक जनाब मैं इंजन करने लग गया मेरा अद्धा मुंह बंदर कर देता है एक्सक्यूज मी जनाब भाई मुझे स्टोरी की समझ नहीं आ रही बकरे अब हीरो का आया उसको और बकरा आखिर में विलन के घर नहीं ना मांगल होता ना मांगल मांगल चले होते ना उन्होंने स्टोरी नहीं समझ नहीं आती बाहर से पढ़ के आया हूँ बाहर से पढ़ के आया ना अभी तक हमारे पास मैन के पढ़ो ना तो आपको स्टोरी नहीं समझ आए आप सब आप ये करके मुझे फिर बाय बता दें नो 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 ਨਾਂ ਨੋ ਯਾਰ ਕੰਨ ਨੋ ਮੈਂ ਚਲੂ ਉਹਨੂੰ ਨਾ ਅਸਲ ਚ ਨਾ ਤੁਹਾਡੀ ਗੱਲ ਦੀ ਸਮਝ ਨਹੀਂ ਆ ਰਹੀ ਜਿਹਦੇ ਵਿੱਚ ਉਹ ਥੋੜੇ ਨਾ ਸਮਝਣ ਦੀ ਕੋਸ਼ਿਸ਼ ਉਹ ਕਰ ਰਿਹਾ ਲੇਕਿਨ ਤੁਸੀਂ ਜੇ ਉਹਨੂੰ ਕਲੀਅਰ ਗੱਲ ਸਮਝਾ ਦਿਓ ਨਾ ਤੁਹਾਡਾ ਸਟਾਈਲ ਜਿਹੜਾ ਬੋਲਣ ਦਾ ਨਾ ਉਹ ਵੀ ਨਹੀਂ ਉਹਨਾਂ ਨੂੰ ਸਹੀ ਸਮਝ ਰਿਹਾ ਮੈਂ ਤਾਂ ਸਹੀ ਬੋਲ ਰਿਹਾ ਮੈਂ ਤਾਂ ਇੱਕ ਗੱਲ ਸਹੀ ਬੋਲ ਰਿਹਾ ਤੂੰ ਪਾਗਲ ਨੇ ਹਮਾਰੇ ਸਾਰੇ ਫਿਲਮ ਇੰਡਸਟਰੀ ਵਾਲੇ ਮੈਂ 50 ਸਾਲ ਤੋਂ ਨੰਦ ਵਿੱਚ ਮੈਂ ਕਿ ਇੱਕ ਨੂੰ ਸਦਾ ਯਾਰ ਮੈਂ ਫਿਲਮ ਲਿਖ ਲਈ ਉਹਨਾਂ ਨੂੰ ਸਮਝ ਨਹੀਂ ਆਉਂਦੀ ਉਹ ਬਾਹਰੋਂ ਪੜ ਕੇ ਆਇਆ ਸਰ ਫਿਰ ਤੁਹਾਨੂੰ ਪਤਾ ਹੀ ਹੈ ਮੈਂ ਉਹ ਨਕਾ ਮਾਜ਼ ਵੀ ਨਹੀਂ ਯਾਰ ਕਾਮਯਾਬ ਉਸ ਵੀ ਲੋਗ ਆ ਹਾਂ ਜਿੰਨਾ ਅੱਜ ਫਿਲਮ ਦੇਖੋ ਫਿਲਮ ਇੰਡਸਟਰੀ ਕਿੱਥੇ ਪਹੁੰਚੀ ਹੈ ਕਿਤੇ ਵੀ ਨਹੀਂ ਖਤਮ ਹੋ ਗਈ ਹੈ ਨਾ ਕਰ ਅੱਜ ਦੀ ਗੱਲ ਹੈ ਨਾ ਮੈਨੂੰ ਵੀ ਵੈਸੇ ਕੁਛ ਇਨਸਾਨ ਹੋ ਗਏ ਫਿਲਮ ਇੰਡਸਟਰੀ ਚ ਗਿਆ ਇਸ ਵਾਸਤੇ ਮੈਨੂੰ ਪਤਾ ਨਹੀਂ ਹੈਗਾ ਵੈਸੇ ਮੈਂ ਸੁਣਦਾ ਰਹਾ ਨਾ ਕਿ ਸਡੋਂਡੀਆਂ ਚੋਂ ਨਿਕਲ ਕੇ ਤੇ ਪਰ ਸ਼ਾਹ ਨੂਰ ਤੱਕ ਪਹੁੰਚ ਗਏ ਸ਼ਾਹ ਨੂਰ ਤਾਂ ਸੁਣਿਆ ਬੰਦ ਹੋ ਗਿਆ ਬਿਲਕੁਲ ਘਰ ਮੰਨ ਗਏ ਹਾਂ ਯਾਰ ਯਾਰ ਕੀ ਦੌਰ ਹੁੰਦਾ ਸੀ ਸਾਡਾ ਪਹਿਲੇ ਤੁਸੀਂ ਉੱਥੇ ਹੋਏ ਹੋ ਹੋ ਹਾਂ ਸਰ ਕੁੱਤੇ ਫਿਰ ਰਹੇ ਨੋ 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 ਯਕੀਨ ਕਰੋ ਆਇਨ ਚੱਪੇ ਚੱਪੇ ਤੇ ਛੁੰਡਗਾ ਹੁੰਦੀਆਂ ਹਨ ਮੈਂ ਹਰ ਸੈੱਟ ਤੇ ਬੈਠਾ ਹੁੰਦਾ ਇਹਦਾ ਸੀਨ ਉਹਦੀ ਫਿਲਮ ਚ ਲੱਗ ਜਾਂਦਾ ਸੀ ਉਹਦਾ ਓਏ ਹੋਏ ਹੋਏ ਬਸ ਜੇ ਤਾਂ ਡੰਬਾ ਚਾਹੋ ਦੂਜੀ ਫਿਲਮ ਵਿੱਚ ਲਾ ਦਿਓ ਇੱਕੋ ਜਿਹੇ ਕੱਪੜੇ ਇੱਕੋ ਜਿਹੀਆਂ ਮੁੱਛਾਂ ਇੱਕੋ ਜਿਹੀਆਂ ਸਾਨ ਇੱਕੋ ਜਿਹੀਆਂ ਸਾਰਾ ਕੁਝ ਇੱਕੋ ਜਿਹੇ ਘੋੜੇ ਇੱਕੋ ਜਿਹੇ ਫਾਈਟਰ ਮੁੱਕੇ ਵੀ ਇੱਕੋ ਜਿਹੇ ਔਰ ਇੱਕੋ ਜਿਹੇ ਡਾਇਰੈਕਟਰ ਆਵਾਜ਼ਾਂ ਵੀ ਇੱਕੋ ਜਿਹੀਆਂ ਇਤਰੋ 6 ਮਰ ਕੇ ਜਾਂਦੇ ਸੀ ਤਾਂ ਦੂਜੇ ਸੀਨ 'ਚ ਫਿਰ 4 ਦਿੰਦਾ ਹੋਇਆ ਨਹੀਂ ਉਹ ਬਸ ਧੋਣਾ ਮੂੰਹ ਇੰਦਨ ਕਰ ਲੈਂਦੇ ਤਾਂ ਧੋਣਾ ਮੂੰਹ ਇੰਦਨ ਧੋਣਾ ਜਾਂ ਇੰਚ ਚੀਟ ਕਰਨਾ ਯਾਰ ਮੈਂ ਉਹ ਚੀਟ ਨੇ ਸਾਡੀ ਫਿਲਮ ਇੰਡਸਟਰੀ ਨੂੰ ਚੀਟ ਕਰ ਦਿੱਤਾ ਸੋ ਸਿਲੀ ਤੇ ਹੁਣ ਕੋਈ ਸੋਚਿਆ ਤੁਸੀਂ ਇਹਨਾਂ 'ਚੋਂ ਬਾਹਰ ਮੈਂ ਹੁਣ ਮੂੰਹ ਵੱਡੀ ਫਿਲਮ ਬਣਾਉਣੀ ਨਹੀਂ ਨਹੀਂ ਅਸੀਂ ਤੂੰ ਅਫਗਾਨਿਸਤਾਨ ਜਿੱਤਣੀ ਬਹੁਤ ਵੱਡੀ ਫਿਲਮ ਬਣਾ ਮੈਂ ਆ ਫਿਲਮ ਲਿਖ ਰਿਹਾ ਨਾ ਤੁਸੀਂ ਮੇਰੇ ਵਿਆਹ ਦੀ ਫਿਲਮ ਬਣਾਓ ਮੈਂ ਸਾਇਨਮੇ ਵਾਲੀ ਫਿਲਮ ਬਣਾਇਨਾ ਮੈਂ ਆ ਸ਼ਾਦੀਆਂ ਸ਼ੋਦੀਆਂ ਦੀ ਫਿਲਮਾਂ ਨਹੀਂ ਬਣਾਇਦਾ ਨਾ ਲਿਖਣਾ ਉਹਦੀ ਵੀ ਕੋਈ ਸਟੋਰੀ ਲਿਖੋ ਨਾ ਮੇਰੇ ਨਾਲ ਕੋਈ ਹੀਰੋਇਨ ਪਾਓ ਮੇਰੇ ਨਾਲ ਕੋਈ ਪੈਂਦੀ ਨਹੀਂ ਪਈ ਹਾਂ ਦੇ ਨਹੀਂ ਤੁਹਾਨੇ ਸ਼ਾਦੀਆਂ ਦੀ ਫਿਲਮ ਦੀ ਹੀਰੋਇਨ ਮੈਂ ਪਾਉਣੀ ਹੈ ਆਹੋ ਮੇਰੇ ਨਾਲ ਹੀਰੋਇਨ ਕੋਈ ਪਾਓਗੇ ਤਾਂ ਫੇਰ ਹੀ ਹੈ ਨਾ ਫਿਰ ਨਹੀਂ ਦੁਆਨੀ ਜਾਨੀ ਸ਼ਾਂਦੀ ਵਾਲੀ ਫਿਲਮ ਹੈ ਉਹਦੀ ਹੀਰੋਇਨ ਮੈਂ ਪਾਉਣੀ ਹੈ ਹੈ ਤੇ ਮੈਂ ਪਾ ਦੇਵਾਂ ਨਹੀਂ ਯਾਰ ਤੁਸੀਂ ਸਿਰਫ ਸਟੋਰੀ ਲਿਖਣੀ ਆ ਪਾਵਣ ਕਹਿੰਦੇ ਤੁਸੀਂ ਸਿਰਫ ਨਾਮ ਲਿਖਣਾ ਕਿ ਆ ਹੀਰੋਇਨ ਇਹਦੇ ਨਾਲ ਪੈਣੀ ਹੈ ਆ ਹੁਣ ਇਹਨਾਂ ਆਖਿਆ ਜੀ ਮੇਰੀ ਸ਼ਾਂਦੀ ਦੀ ਫਿਲਮ ਦੇ ਜਿਹੜੇ ਹੀਰੋਇਨ ਨੇ ਉਹਨੂੰ ਪਾਓ ਮੇਰੇ ਨਾਲ ਹੁਣ ਤਾਂ ਤੁਹਾਨੇ ਨਾਲ ਪਾਉਣੇ ਯਾਰ ਐਗਜ਼ੈਕਟਲੀ ਤੁਸੀਂ ਇਹਨਾਂ ਤੁਸੀਂ ਵੀ ਥੋੜਾ ਇਹਨਾਂ ਨਾਲ हर सफे एक फिल्म लिखी मैं फिल्म नहीं लिखता ਉਹ ਭਾਈ ਨੂੰ ਹੱਥ ਨਾਲ ਬੜੀ ਕੀਮਤੀ ਹੈ ਮੈਂ ਰਾਤੇ ਸੌਣ ਲੈ ਕੇ ਆਪਣੇ ਬਿਸਤਰੇ ਦੇ ਥੱਲੇ ਰੱਖ ਕੇ ਲੰਮਾ ਆ ਭਾਈ ਆਈਡੀ ਚੋਰੀ ਹੋ ਗਈ ਨੇ ਇਹ ਤਲਿਸਮੀ ਖਜ਼ਾਨਾ ਹੈ ਆ ਭਾਈ ਆਈਡੀ ਚੋਰੀ ਹੋ ਗਈ ਨੇ ਹਾਂ ਮੇਰੀ ਬੜੀਆਂ ਫਿਲਮਾਂ ਮੈਂ ਜਿਹੜੀ ਫਿਲਮ ਲੱਗਦੀ ਮੈਂ ਜਾ ਕੇ ਪਹਿਲਾਂ ਕਿਉਂ ਵੇਨਾ ਮੈਂ ਵੇਨਾ ਤੋਂ ਮੇਰਾ ਆਈਡੀਆ ਹੁੰਦਾ ਮੇਰੀ ਫਿਲਮ ਦੀ ਜ਼ਰੂਰੀ ਹੁੰਦੀ ਹੈ ਤੁਸੀਂ ਹਲੇ ਲਿਖਣੀ ਹੁੰਦੀ ਤੇ ਉਹ ਫਿਲਮ ਚੱਲ ਗਈ ਜੀ ਹਾਂ ਉਹ ਫਿਲਮ ਚੱਲ ਮੇਰੇ ਦਿਮਾਗ ਵਿੱਚ ਹੁੰਦੀ ਹੈ
ਮੇਰੇ ਦਿਮਾਗ ਚ ਉਹਦੀ ਫਿਲਮ ਚੱਲ ਪਈ ਹੁੰਦੀ ਕਿਤੇ ਇਹ ਤੇ ਨਹੀਂ ਹੁੰਦਾ ਕਿ ਤੁਸੀਂ ਜਿਹੜੀ ਫਿਲਮ ਵੇਖਦੇ ਹੋ ਉਹੀ ਜਾ ਕੇ ਲਿਖ ਲੈਂਦੇ ਨਹੀਂ ਨਹੀਂ ਮੈਂ ਇੱਥੋਂ ਦੀ ਫਿਲਮਾਂ ਨਹੀਂ ਵੇਖਦਾ ਮੈਂ ਇੰਡੀਆ ਦੀ ਅਤੇ ਹਾਲੀਵੁੱਡ ਦੀਆਂ ਫਿਲਮਾਂ ਵੇਖਦਾ ਮੈਂ ਉੱਥੋਂ ਸਟੋਰੀਆਂ ਕੱਢ ਲੈਂਦਾ ਸਿੱਧੀ ਜੀ ਕਹਿੰਦੇ ਆਪਸ ਵਿੱਚ ਬੈਠੇ ਹੁਣ ਕੀ ਕਰੀਏ ਜੇ ਤੁਹਾਨੂੰ ਸਮਝ ਆਵੇ ਹਾਲੀਵੁੱਡ ਦੀ ਫਿਲਮ ਵੇਖੀ ਜਾਂ ਇੰਡੀਆ ਦੀ ਫਿਲਮ ਵੇਖ ਲਈ ਮੈਂ ਦੇਖਣ ਮੈਂ ਉਹਨੂੰ ਕਿਵੇਂ ਤਬਦੀਲ ਕਰ ਦਿੱਤਾ ਇਹ ਜਿਸ ਨਾਲ ਫਨ ਹੈ ਇਹੋ ਫਨ ਹੈ ਫਨ ਹਾਂ ਹਾਂ ਗਲਤ ਨਾ ਸਮਝੇ ਤੇਰੀ ਮੈਨੂੰ ਆਦਾ ਤਾਂ ਪਤਾ ਹੈ ਕਿਹਾ ਉਹਨਾਂ ਨੇ ਗਲਤ ਬਾਤ ਇਹਨੂੰ ਸਮਝ ਫਨ ਲੱਗਾ ਆਈਆਂ ਫਨ ਹੈ ਫਨ ਹੈ ਮੈਂ ਕਿ ਫਿਲਮ ਨੂੰ ਵੇਖਣਾ ਉਹਨੇ ਸਯਾਂ ਨੂੰ ਸਮਾਂਗ ਨੂੰ ਚੇਂਜ ਕਰਨਾ ਹਾਂਜੀ ਕਿਹਨੂੰ ਚੇਂਜ ਕਰਨਾ ਸਯਾਂ ਨੂੰ ਸਮਾਂਗ ਸਯਾਂ ਬੰਦਾ ਤੁਸੀਂ ਗੱਲ ਹੈ ਮੈਂ ਇਕੱਲਾ ਬੰਦਾ ਉਹ ਭਾਈ ਮੇਰੀ ਗੱਲ ਸੁਣ ਲਓ ਪਹਿਲੇ ਮੈਂ ਇਕੱਲਾ ਬੰਦਾ ਆਪ ਮੈਂ ਸਾਰਾ ਕੁਝ ਤਹਿਕੀਕ ਕਰੇ ਨਾ ਆਪ ਮੈਂ ਤਹਿਕੀਕ ਕਰੇ ਨਾ ਤਹਿਕੀਕ ਗਾਨ ਕੇ ਮੈਂ ਫਿਲਮ ਵੇਖ ਕੇ ਲਿਖਦਾ ਮੇਰੇ ਤੋਂ ਹੋਰ ਡਾਇਰੈਕਟਰ ਤੋਂ ਨਾ ਤਹਿਕੀਕ ਰਹਿੰਦੇ ਉਹਨਾਂ ਪੰਜ ਬੰਦੇ ਰੱਖੇ ਹੁੰਦੇ ਨੇ ਉਹ ਫਿਲਮਾਂ ਵੇਖਦੇ ਨੇ ਉਹ ਕੋਈ ਸਟੋਰੀ ਬਣਾ ਕੇ ਡਾਇਰੈਕਟਰ ਨੂੰ ਦਿੰਦੇ ਨੇ ਸਾਰਾ ਲਾਈਨ ਅਪ ਕਰਕੇ ਡਾਇਰੈਕਟਰ ਰਾਈਟਰ ਨੂੰ ਰਾਈਟਰ ਸਿਰਫ ਬੰਦੇ ਕਿਉਂ ਕਰਦਾ ਰਾਈਟਰ ਉਹਨਾਂ ਵਿੱਚ ਚਾਰ ਜੁਮਲੇ ਉੱਪਰ ਥੱਲੇ ਖਿੱਚਦੇ ਲਿਖ ਕੇ ਰਾਈਟਰ ਦਾ ਨਾਂ ਹੈ ਨਾ ਭਾਈ ਰਾਤੋਂ ਰਾਤ ਫਿਲਮ ਲਿਖਾ ਲਓ ਮੇਰੇ ਕੋਲ ਸਮਝਾਉਣ ਵਾਸਤੇ ਤੁਹਾਨੂੰ 6 ਸਾਲ ਚਾਹੀਦੇ ਫਿਲਮ ਤੁਹਾਡੀ 7 ਸਾਲ ਬਾਅਦ ਇੱਕ ਬਣੂਗੀ ਗੱਲਦੇ ਹੈ ਨਹੀਂ ਮੈਂ ਆਪਣਾ ਡਾਂਸ ਲੈਟਾ ਨਾ ਕਿਉਂ ਆ ਉਹ ਵੀ ਮੇਰੇ ਜੇ ਹੈ ਨਵਾਂ ਸਿਲੰਡਰ ਮੇਰੀ ਜ਼ਮਾਨ ਨੂੰ ਸਮਝਦਾ ਹੈ ਉਹ ਮੇਰੀ ਜ਼ਮਾਨ ਵਾਂਗੂ ਪ੍ਰੋਡਿਊਸਰ ਨੂੰ ਸਮਝਾਉਂਦਾ ਹੈ ਤੁਹਾਡੀ ਉਹ ਨਹੀਂ ਜਿਹੜਾ ਸ਼ਾਇਰ ਹੈਗਾ ਉਹ ਸਰਾਇਕੀ ਦਾ ਸ਼ਾਕਰ ਸੁਜਾ ਵਾ ਨਹੀਂ ਆ ਉਸ ਟਾਈਪ ਦੀ ਆਵਾਜ਼ ਹੈ ਤੁਹਾਡੀ ਉਹ ਵੀ ਵਿਚਾਰਾ ਬਹੁਤ ਵੱਡਾ ਲਿਖਣ ਵਾਲਾ ਵਾ ਨਹੀਂ ਉਹ ਨਾ ਅਜ਼ੀਮ ਆਦਮੀ ਹੈ ਲੇਕਿਨ ਉਹਦੇ ਕੋ ਵੀ ਇਦਾਂ ਹੀ ਹੈ ਨਾ ਮਾਸਾ ਬਸ ਯਾਰ ਅੱਲਾਹ ਤਾਲਾ ਬਸ ਦੇ ਲੋ ਨਾ ਤੁਹਾਨੂੰ ਅੱਲਾ ਨੇ ਜ਼ੇਨ ਵੀ ਨਹੀਂ ਦਿੱਤਾ ਤੇ ਜ਼ੁਬਾਨ ਵੀ ਯਾਰ ਮੈਨੂੰ ਜ਼ੇਨ ਕਿਉਂ ਨਹੀਂ ਦਿੱਤਾ ਅਜੀਮ ਆਦਮੀ ਯਾਰ ਦੇ ਲੋ ਮੈਂਦਾ ਮੇਰੀ ਮਿਸ ਦੀ ਕਰੀ ਜਾਣੇ ਯਾਰ ਇਸੇ ਨਹੀਂ ਮੈਂ ਕਰਦਾ ਮੈਂ ਇਹ ਕਹਿੰਦੀ ਆ ਯਾਰ ਇੱਕ ਤੋਂ ਯਾਰ ਫਿਲਮਾਂ ਦਾ ਰਾਈਟਰ ਹਾਂ ਮੈਂ ਮੇਰੇ ਦਿਮਾਗ ਕੋਈ ਨਹੀਂ ਯਾਰ ਇਹ ਕਿਹੜੇ ਤੁਹਾਡੇ ਜੇਲਾਂ ਦੇ ਤੁਸੀਂ ਕੌਣ ਲੋਕ ਤੁਹਾਡਾ ਸੀਓ ਕੌਣ ਹੈ ਤੁਹਾਡਾ ਚੇਅਰਮੈਨ ਕੌਣ ਹੈ ਮੈਂ ਨਹੀਂ ਇੰਟਰਵਿਊ ਦੇਂਦਾ ਯਾਰ ਲੋਕ ਮੇਰੇ ਕੋਲ ਟਾਈਮ ਲੈਂਦੇ ਨਹੀਂ ਯਾਰ ਇੰਟਰਵਿਊ ਲੈਣ ਵਾਸਤੇ ਤੁਸੀਂ ਮੇਰੀ ਇੱਥੇ ਭਾਂ ਕੇ ਬੀਤੀ ਕਰ ਜਾ ਕਦੀ ਤੁਸੀਂ ਮੇਰੀਆਂ ਤੁਸੀਂ ਮੇਰੇ ਬੈਂਚ ਚ ਕਰੈਕਟਰ ਦੇ ਬਿਲਕੁਲ ਨਹੀਂ ਮੈਂ ਕਹਿੰਦਾ ਮੇਰੇ ਸਾਰੇ ਕਰੈਕਟਰ ਨੇ ਆ ਭਾਈ ਗੱਲ ਤੇ ਸੁਣ ਨਹੀਂ ਯਾਰ ਰਹਿਣ ਦੇ ਭਾਈ ਗੱਲ ਸੁਣ ਉਹ ਰਹਿਣ ਦੇ ਯਾਰ 35 ਕਾਗਜ਼ ਦੀ ਸਿਰਫ ਫਿਲਮਾਂ ਦੇ ਨਾਮ ਲਿਖੇ ਹੀ ਥੱਲੇ ਕੱਖ ਨਹੀਂ ਲਿਖਿਆ ਬਸ ਦੋਨੇ ਮੇਰੇ ਦਿਮਾਗ ਨਹੀਂ ਦੇ ਯਾਰ ਜਦੋਂ ਜਦੋਂ ਤੁਹਾਨੂੰ ਆ ਤੁਸੀਂ ਆਪਣਾ ਮੈਨੂੰ ਸਟੋਰੀ ਸੁਣਾਓ ਛੱਤ ਤੇ ਚੜੀ ਕਿਵੇਂ ਮੈਂ ਛੱਤ ਤੇ ਚੜੀ ਕਿਵੇਂ ਜੀ ਤੁਹਾਨੂੰ ਫਿਲਮ ਸੁਣਾ ਚੜਾਓ ਜੀ ਜਦੋਂ ਤੁਸੀਂ ਮੈਨੂੰ ਕਹਿਣਾ ਛਪ ਛਪ ਛੁਪਾ ਕੇ ਛਪ ਛਪਈਆ ਮਾਰ ਕੇ ਛਪ ਛੁਪਕਾ ਐ ਫਿਲਮ ਬਣਾਉਣੀ ਮੈਂ ਉਸ ਫਿਲਮ ਦੀ ਮੈਂ ਤਾਂ ਸਟੋਰੀ ਸੁਣਾ ਦਵਾਂ ਪਹਿਲੇ ਹੀਰਵਨ ਛੱਤ ਤੇ ਚੜਾਓ ਨਾ ਕਿੱਦਾਂ ਚੜਾਓਗੇ ਦੋਨੋਂ ਸੀਣੀ ਪਹਿਲੇ ਲੈਣੀ ਜਿਹੜੀ ਰੱਖਣੀ ਹੈ ਤੇ ਹੀਰਵਨ ਛੱਤ ਤੇ ਚੜ ਜਾਵਾਂ ਸਟੋਰੀ ਜੀ ਚੜਾਓ ਨਾ ਹੁਣ ਉੱਤੇ ਸਟੋਰੀ ਤੇ ਚੜਾਉਣੇ ਹੋਰ ਕਿਵੇਂ ਪਹਿਲੀ ਸਟੋਰੀ ਤੇ ਦੂਜੀ ਤੇ ਚੜਦੇ ਦੂਜੀ ਤੇ ਤਰੀਜੀ ਚੜਦੇ ਮੈਂ ਨਹੀਂ ਭਾਈ ਮੈਂ ਨਹੀਂ ਚੜ ਮੈਂ ਇੰਟਰਵਿਊ ਨਹੀਂ ਦਿੰਦਾ ਮੈਂ ਕਹਿੰਦੀ ਜੀ ਗੱਲ ਮੈਂ ਹਾਂ ਡਰਾਮ ਦਾ ਰਾਈਟਰ ਇਸ ਪਾਕਿਸਤਾਨ ਦਾ ਮੈਂ ਤੁਹਾਨੂੰ ਦੱਸ ਦੇ ਲੋਕ ਮੇਰੀਆਂ ਮਿੰਤਾਂ ਕਰਨਾ ਤੁਸੀਂ ਟਾਪ ਦੇ ਰਾਈਟਰ ਵਾਲੇ ਤੇ ਤੁਸੀਂ ਕੁਝ ਲਿਖਿਆ ਨਹੀਂ ਹੈਗਾ ਜਿਸ ਦਿਨ ਤੁਸੀਂ ਕੁਝ ਲਿਖੋਗੇ ਨਾ ਚਲੋ ਜੀ ਚਲੋ ਕੋਈ ਨੀ ਸੈਲਫੀ ਬਣਾ ਲਈ ਕਿਉਂ ਨਹੀਂ ਆਇਆ ਓਏ ਸੈਕਸੀ
ਐਕਸਕਿਊਜ਼ ਸਾਹਿਬ ਆ ਗਏ ਉਹਨੂੰ ਕੱਢ ਕੇ Please subscribe to this channel, E-Box.